ਬਸ ਤੁਹਾਡੀ ਨੀਅਤ ਸਾਫ਼ ਅਤੇ ਇਰਾਦੇ ਪੱਕੇ ਹੋਣੇ ਚਾਹੀਦੇ ਹਨ। ਆਤਾ ਹੋਈ ਸਮਝਦਾਰੀ ਦੀ ਗੱਲ, ਹੁਣ ਮੈਂ ਤੁਹਾਨੂੰ ਕੁਛ ਆਪਦੇ ਬਾਰੇ ਵੀ ਦੱਸਦਾ ਹਾਂ। ਮੇਰਾ ਵਿਆਹ ਅੱਜ ਤੋਂ 20 ਸਾਲ ਪਹਿਲਾਂ ਹੋਇਆ ਸੀ। ਮੇਰੀ ਘਰਵਾਲੀ ਮੈਨੂੰ ਬਹੁਤ ਪਿਆਰ ਕਰਦੀ ਹੈ, ਤਾਂ ਹੀ ਤਾਂ ਮੈਂ 6 ਫੁੱਟ ਤੋਂ 3 ਫੁੱਟ ਦਾ ਹੋ ਗਿਆ ਹਾਂ। ਲੋਕ ਸੱਚ ਕਹਿੰਦੇ ਨੇ ਕਿ ਵਿਆਹ ਤੋਂ ਬਾਅਦ ਘਰ ਸਵਰਗ ਬਣ ਜਾਂਦਾ ਹੈ, ਪਰ ਇਹ ਸਵਰਗ ਉਦੋਂ ਹੀ ਦਿਖਦਾ ਹੈ ਜਦੋਂ ਘਰਵਾਲੀ ਪੇਕੇ ਜਾਂਦੀ ਹੈ। ਮੇਰੀ ਘਰਵਾਲੀ ਮੈਨੂੰ ਕਹਿੰਦੀ ਕਿ ਤੂੰ ਕਿੰਨਾ ਪੜ੍ਹਿਆ ਹੋਇਆ ਹੈ। ਮੈਂ ਕਿਹਾ ਮੈਂ 8ਵੀਂ ਫੇਲ ਹਾਂ। ਉਹ ਮੈਨੂੰ ਕਹਿੰਦੀ ਕਿ ਮੈਂ 8ਵੀਂ ਪਾਸ ਹਾਂ, ਮੇਰੇ ਬਾਪੂ ਨੇ ਮੈਨੂੰ 8ਵੀਂ ਪਾਸ ਹੋਣ 'ਤੇ 400 ਰੁਪਏ ਦਾ ਸੂਟ ਲੈ ਕੇ ਦਿੱਤਾ ਸੀ। ਮੈਂ ਕਿਹਾ ਬਸ, ਮੇਰੇ ਫੇਲ ਹੋਣ 'ਤੇ ਮੇਰੇ ਬਾਪੂ ਨੇ ਮੈਨੂੰ 4 ਲੱਖ ਦਾ ਛੋਟਾ ਹਾਥੀ ਲੈ ਕੇ ਦਿੱਤਾ ਸੀ। ਮੈਂ ਕਿਹਾ ਗੱਲਾਂ ਮਾਰਦੀ। ਇੱਕ ਦਿਨ ਉਹ ਮੈਨੂੰ ਕਹਿੰਦੀ ਕਿਤੇ ਘੁੰਮਣ ਚੱਲੀਏ। ਮੈਂ ਕਿਹਾ ਹਾਂ ਚੱਲੋ ਜੀ। ਕਾਹਲੀ ਕਾਹਲੀ 'ਚ ਮੇਰਾ ਪਰਸ ਘਰੀ ਭੁੱਲ ਗਿਆ, ਮੋਟਰਸਾਈਕਲ 'ਚ ਤੇਲ ਨਾਲ ਸੀ ਖਤਮ। ਮੈਂ ਕਿਹਾ ਪੈਟਰੋਲ ਪੰਪ ਤਾਂ ਤੇਲ ਹੀ ਪਵਾ ਲੈਂਦੇ ਹਾਂ, ਪਰ ਉੱਪਰਲੀ ਜੇਬ ਸੀਗੇ ਇਕੱਲੇ 20 ਰੁਪਏ। ਮੈਂ ਕਿਹਾ 20 ਦਾ ਤੇਲ ਹੀ ਪਵਾ ਲੈਂਦੇ ਹਾਂ। ਮੈਂ ਉਹਨੂੰ ਕਿਹਾ ਜਾ ਕੇ ਕਿ ਬਾਈ 20 ਦਾ ਤੇਲ ਪਾ ਦੇ। ਉਹ ਮੈਨੂੰ ਕਹਿੰਦਾ ਬਾਈ ਜੀ ਲੱਗਦਾ ਕਿਤੇ ਬੜੀ ਦੂਰ ਚੱਲਿਓ। ਕੁੜੀਆਂ ਕਦੇ ਵੀ ਝੂਠ ਨਹੀਂ ਬੋਲਦੀਆਂ। ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਮੈਂ ਆਪਦੇ ਸਹੁਰਿਆਂ ਨੂੰ ਕਿਹਾ ਕਿ ਮੈਂ ਆਪਦੀ ਘਰਵਾਲੀ ਨੂੰ ਹਮੇਸ਼ਾ ਖੁਸ਼ ਰੱਖਾਂਗਾ। ਪਰ ਆਹ ਗੱਲ ਸਾਨੂੰ ਕਦੇ ਕਿਸੇ ਕੁੜੀ ਨੂੰ ਕਹਿੰਦੇ ਵੇਖਿਆ? ਤਾਂ ਹੀ ਤਾਂ ਮੈਂ ਕਹਿਣਾ ਕੁੜੀਆਂ ਹਮੇਸ਼ਾ ਸੱਚ ਬੋਲਦੀਆਂ ਨੇ। ਹੁਣ ਤੁਸੀਂ ਗਰਮੀ ਦੀ ਗੱਲ ਸੁਣ ਲਓ। ਮੈਂ ਪੱਖਾ ਲਾ ਕੇ ਟੀ ਵੀ ਦੇਖ ਰਿਹਾ ਸੀ, ਉੱਤੋਂ ਮੇਰੀ ਘਰਵਾਲੀ ਆਈ ਅਤੇ ਪੱਖਾ ਬੰਦ ਕਰਕੇ ਪੋਚਾ ਮਾਰਨ ਲੱਗ ਪਈ। ਮੇਰਾ ਤਾਂ ਗਰਮੀ ਵਿੱਚ ਬੁਰਾ ਹਾਲ ਹੋ ਗਿਆ ਭਾਈ। ਹੁਣ ਤੁਸੀਂ ਸਰਦੀਆਂ ਦੀ ਗੱਲ ਸੁਣ ਲਓ। ਮੈਂ ਕੰਬਲ ਲੈ ਕੇ ਟੀ ਵੀ ਦੇਖ ਰਿਹਾ ਸੀਗਾ, ਉੱਤੋਂ ਝਾਂਸੀਆਂ ਦੀ ਰਾਣੀ ਆਈ ਅਤੇ ਪੱਖਾ ਲਾ ਕੇ ਪੋਚਾ ਮਾਰਨ ਲੱਗ ਪਈ। ਮੇਰਾ ਠੰਡ 'ਚ ਬੁਰਾ ਹਾਲ ਹੋ ਗਿਆ। ਜਿਹਦੇ ਜਿਹਦੇ ਘਰ ਆਹ ਹੁੰਦਾ ਉਹ ਇੱਕ ਵਾਰ ਤਾੜੀ ਮਾਰ ਦਿਓ ਭਾਈ। ਮੈਂ ਤੁਹਾਡੇ ਲਈ ਇੱਕ ਸ਼ੇਰ ਵੀ ਲਿਖ ਕੇ ਰੱਖਿਆ ਗਾ, ਸੁਣਾਉਣਾ ਗਾ। ਜਲਦਬਾਜ਼ੀ ਮੈਂ ਸ਼ਾਦੀ ਕਰੋਗੇ ਤਾਂ ਜ਼ਿੰਦਗੀ ਵਿਗਾੜ ਲਓਗੇ, ਜਲਦਬਾਜ਼ੀ ਮੈਂ ਸ਼ਾਦੀ ਕਰੋਗੇ ਤਾਂ ਜ਼ਿੰਦਗੀ ਵਿਗਾੜ ਲਓਗੇ, ਅਗਰ ਸੋਚ ਸਮਝ ਕੇ ਕਰੋਗੇ ਤਾਂ ਕਿਆ ਉਖਾੜ ਲਓਗੇ।